ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਨੰਬਰ 1 ਨਿਊਜ਼ ਐਪ ਦੈਨਿਕ ਸੂਰਤ ਟਾਈਮਸ। ਮੈਨੂੰ ਮੈਸੇਜ ਭੇਜਿਆ, ਮੈਂ ਕਿਹਾ ਬਾਈ ਜਿੱਥੇ ਮੇਰੀ ਗਲਤੀ ਆਮ ਸੌਰੀ। ਉਹਨੇ ਵਾਪਸ ਮੈਸੇਜ ਭੇਜਿਆ ਕਿ ਬਾਈ ਤੂੰ ਵੱਡਾ ਭਰਾ ਤੇ ਵੱਡਾ ਭਰਾ ਹੀ ਰਹਿਣਾ। 30 ਸਾਲ ਦੀ ਉਮਰ ਹੈ ਜਿੱਥੇ ਮੈਂ ਗਲਤ ਹਾਂ। ਆਈ ਹੈਵ ਨੋ ਪ੍ਰੋਬਲਮ ਸੇਇੰਗ ਕਿ ਮੈਂ ਗਲਤ ਹਾਂ। ਜਿੱਥੇ ਤੱਕ ਗੱਲ ਵੱਧ ਗਈ ਸੀ ਇੰਨੀ ਨਹੀਂ ਵਧਣੀ ਚਾਹੀਦੀ ਹੈ, ਬਟ ਇਟਸ ਓਕੇ, ਜਿਹੜਾ ਕੁਛ ਹੋ ਗਿਆ ਉਹ ਹੋ ਗਿਆ। ਜਿੰਨਾ ਕੁਛ ਹੋਇਆ ਨਾ ਫਿਰ ਵੀ ਇਹਨੇ ਬਾਈ ਨੇ ਮੇਰੇ ਨਾਲ ਗੱਲ ਕੀਤੀ ਆ, ਬਹੁਤ ਵੱਡੀ ਗੱਲ ਆ। ਮਿਊਜ਼ਿਕਲੀ ਕਿਸ ਨਾਲ ਪ੍ਰੋਬਲਮ ਨਹੀਂ, ਮੈਨੂੰ ਸਨ ਦੇ ਮਿਊਜ਼ਿਕ ਚੱਲੇ, ਸਨ ਦੇ ਅੱਗੇ ਬਰਡ ਦੇ ਵੀ ਕੰਮ ਚੱਲੇ, ਸਿੱਧੂ ਦਾ ਚੱਲੀ ਜਾਂਦਾ, ਹੁਣ ਤਾਂ ਆਖਣ ਦੀ ਲੋੜ ਨਹੀਂ ਹੈ ਨਾ। ਇਟਸ 2021, ਯੂ ਨੋ ਆਈ ਮੀਨ, ਆਹ ਉਮਰ ਦੇ ਵਿੱਚ, ਆਹ ਏਜ ਵਿੱਚ, ਬ੍ਰੋ, ਵੀ ਹੈਵ ਜੈਜ਼ੀ ਬੀ ਐਂਡ ਬੱਬੂ ਮਾਨ ਵਰਕਿੰਗ ਟੁਗੈਦਰ, ਬਹੁਤ ਵੱਡੀ ਗੱਲ ਆ। ਤੇ ਲੋਕੀ ਹੁਣ ਗਾਣਾ ਕੱਢੀ ਜਾਂਦੇ ਕਿ ਬਾਈ ਬੱਬੂ ਮਾਨ, ਮੈਨੂੰ ਪਤਾ ਨਹੀਂ ਇੰਨਾ ਰੋਲਾ ਕੀ, ਮੈਨੂੰ ਇੰਨਾ ਪਤਾ ਨਹੀਂ ਜੇ ਕੋਈ ਰੋਲਾ ਹੈਗਾ ਵੀ ਆ, ਪਰ ਜੇ ਉਹਨਾਂ ਦੇ ਉਹਨਾਂ ਨੇ ਅੱਜ ਦੇ ਵਿੱਚ ਪੀਸ ਆਊਟ ਕਰ ਲਿਆ, ਆਪਾਂ ਨੂੰ ਕੀ ਹੈ ਯਾਰ, ਆਪਾਂ ਗਾਣੇ ਸੁਣੀਏ। ਜੇ ਉਹਨਾਂ ਦੇ ਦੋਨਾਂ 'ਚ ਰੋਲਾ ਸੂਦ ਹੋ ਗਿਆ, ਵਾਟ ਵੀ ਕੇਅਰ, ਇਹ ਤਾਂ ਬਹੁਤ ਵੱਡੀ ਗੱਲ ਆ। ਜੇ ਇੱਕ ਪਾਸੇ ਆਰਟਿਸਟ ਲੜੀ ਜਾਂਦੇ ਆ, ਤੁਸੀਂ ਆਨੇ ਕਿ ਯਾਰ ਐਵੇਂ ਫਾਇਦਾ ਉਠਾਈ ਜਾਂਦੇ ਕਿ ਲੜੀ ਜਾਂਦੇ ਆ, ਕੰਟਰੋਵਰਸੀ ਪਾ ਦਿੰਦੇ ਆ। ਪੰਜਾਬੀ ਇੰਡਸਟਰੀ ਦੇ ਵਿੱਚ ਹੋਈ ਵੱਡੀ ਲੜਾਈ, ਯਾਨੀ ਕਿ ਬ੍ਰਾਊਨ ਬੋਇਜ਼ ਦੇ ਵਿੱਚ, ਜਿਸ ਵਿੱਚ ਸੀਗੇ ਸਨੀ ਮੌਲਟਨ, ਬਿਗ ਬਰਡ ਤੇ ਸਿੱਧੂ ਮੂਸੇਵਾਲਾ। ਇਹਨਾਂ ਦੀ ਤਿਕੜੀ ਟੁੱਟ ਗਈ ਕਿਸੇ ਵਿਵਾਦ ਦੇ ਕਾਰਨ। ਤੇ ਹੁਣ ਸਨੀ ਮੌਲਟਨ ਨੇ ਲਾਈਵ ਆ ਕੇ ਮੰਗੀ ਹੈ ਸਿੱਧੂ ਮੂਸੇਵਾਲੇ ਤੋਂ ਮਾਫ਼ੀ। ਸਨੀ ਮੌਲਟਨ ਨੇ ਆਪਣੀ ਗਲਤੀ ਨੂੰ ਰਿਅਲਾਈਜ਼ ਕੀਤਾ। ਇਸ ਦੇ ਨਾਲ ਹੀ ਆਪਣੇ ਲਾਈਵ ਦੇ ਵਿੱਚ ਸਨੀ ਮੌਲਟਨ ਨੇ ਜੈਜ਼ੀ ਬੀ ਤੇ ਬੱਬੂ ਮਾਨ ਦਾ ਵੀ ਜ਼ਿਕਰ ਕੀਤਾ। ਸਨੀ ਮੌਲਟਨ ਦਾ ਕਹਿਣਾ ਹੈ ਕਿ ਜੇ ਜੈਜ਼ੀ ਬੀ ਤੇ ਬੱਬੂ ਮਾਨ ਆਪਣੀ ਲੜਾਈ ਭੁੱਲ ਕੇ ਗਾਣਾ ਕੱਢ ਸਕਦੇ ਹੈ, ਤਾਂ ਇਸ ਤੋਂ ਵਧੀਆ ਐਗਜ਼ਾਮਪਲ ਕੀ ਹੋਏਗੀ। 30 ਸਾਲ ਦੀ ਉਮਰ ਹੈ ਜਿੱਥੇ ਮੈਂ ਗਲਤ ਹਾਂ, ਆਈ ਹੈਵ ਨੋ ਪ੍ਰੋਬਲਮ ਸੇਇੰਗ ਕਿ ਮੈਂ ਗਲਤ ਹਾਂ। ਇਹ ਨਹੀਂ ਆਉਂਦਾ ਕਿ ਉਹ ਸਾਰੇ ਸਹੀ ਸੀਗੇ, ਪਰ ਮੇਰਾ ਜਿਹੜਾ, ਜਿੱਥੇ ਤੱਕ ਗੱਲ ਵੱਧ ਗਈ ਸੀ ਇੰਨੀ ਨਹੀਂ ਵਧਣੀ ਚਾਹੀਦੀ ਹੈ, ਬਟ ਇਟਸ ਓਕੇ, ਜਿਹੜਾ ਕੁਛ ਹੋ ਗਿਆ ਉਹ ਹੋ ਗਿਆ। ਬਟ ਮੈਨੂੰ ਕਈ ਜਾਣੇ ਦਾ ਫਰੈਂਡ ਦਾ ਮੈਨੂੰ ਮੈਸੇਜ ਆਇਆ ਸੀ ਕਿ ਬਾਈ ਇੱਕ ਵਾਰੀ ਸਮਝਾ ਦੇ ਕੀ ਹੋਇਆ। ਮੈਂ ਉਹਨੂੰ ਮੈਸੇਜ ਭੇਜਿਆ, ਮੈਂ ਕਿਹਾ ਬਾਈ ਜਿੱਥੇ ਮੇਰੀ ਗਲਤੀ ਆਮ ਸੌਰੀ। ਉਹਨੇ ਵਾਪਸ ਮੈਸੇਜ ਭੇਜਿਆ ਕਿ ਬਾਈ ਤੂੰ ਵੱਡਾ ਭਰਾ ਹਾਂ ਅਤੇ ਵੱਡਾ ਭਰਾ ਹੀ ਰਹਿਣਾ। ਮੈਂ ਸ਼ੋਰ ਨਹੀਂ ਜੋ ਕੰਫਰਟੇਬਲ ਹੈ ਮੈਂ ਲੋਕਾਂ ਨੂੰ ਦੱਸੀ ਜਾਂਦਾ, ਬਟ ਯੂ ਨੋ ਮੈਨੂੰ ਬਹੁਤ ਵਧੀਆ ਲੱਗਿਆ ਗੱਲ ਕਰਕੇ, ਅਤੇ ਉਹਦਾ ਕਿ ਮੈਂ ਕਦੇ ਕੁਛ ਦਿਲ 'ਤੇ ਨਹੀਂ ਲਿਆ। ਮੈਂ ਤੇ ਫਰੈਂਡ ਨੂੰ ਆਉਣਾ ਕਿ ਬਾਈ ਜਿੰਨਾ ਕੁਛ ਹੋਇਆ ਨਾ ਫਿਰ ਵੀ ਇਹਨੇ ਬਾਈ ਨੇ ਮੇਰੇ ਨਾਲ ਗੱਲ ਕੀਤੀ ਆ, ਬਹੁਤ ਵੱਡੀ ਗੱਲ ਆ। ਇਹਦਾ ਯੂ ਨੋ ਮੇਰੇ ਨਾਲ ਵੀ ਕਈ ਲੋਕਾਂ ਨੇ ਠੱਗੀਆਂ ਕੀਤੀਆਂ, ਅਤੇ ਮੈਂ ਤਾਂ ਨਹੀਂ ਮਾਫ਼ ਕਰ ਸਕਦਾ ਲੋਕਾਂ ਨੂੰ, ਹੈ ਨਾ, ਅਤੇ ਇਹਨੇ ਮੈਨੂੰ ਕਰਤਾ ਇੱਕ ਤਰ੍ਹਾਂ ਦਾ, ਮਾਫ਼ੀ ਆ ਜਿਵੇਂ ਵੀ ਆਖਣਾ ਆਖ ਲਓ, ਮੈਨੂੰ ਕੋਈ ਚੱਕਰ ਨਹੀਂ ਨਾ, ਲੋਕਾਂ ਦੀ ਮਾਫ਼ੀ ਮੰਗੀ, ਬਹੁਤ ਭਰਾਵਾਂ 'ਚ ਕੋਈ ਮਾਫ਼ੀ ਮੂਫੀ ਨਹੀਂ ਹੁੰਦੀ, ਹੈ ਨਾ। ਇਟਸ ਓਕੇ, ਜਿਹੜਾ ਕੁਛ ਹੋ ਗਿਆ ਹੋ ਗਿਆ, ਕੋਈ ਬ੍ਰਾਹਮ ਬੋਝ ਨਹੀਂ ਵਾਪਸ ਆ ਰਿਹਾ ਭਰਾ, ਜਿਹਨਾਂ ਉਹਨਾਂ ਦਾ ਕੰਮ ਵੀ ਚੱਲੀ ਜਾਂਦਾ, ਮੈਂ ਨਾ ਵਧੀਆ ਚੱਲੇ ਉਹਨਾਂ ਦਾ ਵੀ। ਮੈਨੂੰ ਮਿਊਜ਼ਿਕਲੀ ਕਿਸ ਨਾਲ ਪ੍ਰੋਬਲਮ ਨਹੀਂ, ਮੈਨੂੰ ਸਨ ਦੇ ਮਿਊਜ਼ਿਕ ਚੱਲੇ, ਸਨ ਦੇ ਅੱਗੇ ਬਰਡ ਦਾ ਵੀ ਕੰਮ ਚੱਲੇ, ਸਿੱਧੂ ਦਾ ਚੱਲੀ ਜਾਂਦਾ, ਹੁਣ ਤਾਂ ਆਖਣ ਦੀ ਲੋੜ ਨਹੀਂ, ਹੈ ਨਾ। ਮੈਂ ਕਿਸੇ ਵਾਸਤੇ ਹੇਟ ਨਹੀਂ ਰੱਖਣੀ ਗੱਲ ਵਿੱਚ, ਹੈ ਨਾ। ਬਥੇਰਾ ਕੁਛ ਹੋ ਗਿਆ ਸਾਲ ਦੇ ਵਿੱਚ, ਬ੍ਰੋ, ਅ ਲੋਟ ਆਫ ਸ਼ਿਟ ਹੈਪਨਡ ਇਨ ਦ ਪਾਸਟ ਈਅਰ, ਆਈ ਟੁੱਕ ਅ ਲੋਟ ਆਫ ਸ਼ਿਟ ਫੋਰ ਗ੍ਰਾਂਟਿਡ, and I feel like I was the realest one, bro. I feel like I kept it real. ਜਿਹੜਾ ਕੁਛ ਹੋਇਆ ਮੈਂ ਤੁਹਾਨੂੰ ਸ਼ਰੇਆਮ ਦੱਸਿਆ ਕਿ ਬਾਈ ਇੱਦਾਂ ਹੋ ਰਿਹਾ, ਆਹ ਹੋ ਰਿਹਾ, ਕਿਸੇ ਪਾਸੇ ਕੋਈ ਝੂਠ ਨਹੀਂ ਬੋਲਿਆ ਨਾ। ਪਰ ਮੇਨ ਗੱਲ ਇਹ ਹੈ ਕਿ ਬਾਈ ਲੜਾਈ, ਇਹ ਦੋਨਾਂ ਦੀ ਲੜਾਈ ਵੀ ਨਹੀਂ ਆ ਸਕਦੇ, ਪਰ ਜਿਹੜਾ ਵੀ ਕੁਛ ਹੋਇਆ ਸੀ ਇਹ ਦੋਨਾਂ ਦੇ ਚੱਕਰ ਸੀ, ਹੈ ਨਾ। ਇਹਨਾਂ ਦੇ ਪੈਸਿਆਂ ਦਾ ਰੌਲਾ ਸੀਗਾ, ਬਰਡ ਪੈਸੇ ਚਾਹੁੰਦਾ ਸੀ, ਇਹ ਉਹ, ਮੇਰਾ ਕੋਈ ਲੈਣ ਦੇਣ ਨਹੀਂ ਸੀ ਭਰਾ ਪੈਸਿਆਂ ਪੂਸਿਆਂ ਨਾਲ। ਆਪਣਾ ਸਿੱਧੂ ਨਾਲ ਕੰਮ ਸਿੱਧਾ ਸੀਗਾ, ਡਾਇਰੈਕਟ ਕੰਮ ਸੀਗਾ ਕਿ ਬਾਈ ਆਪਾਂ ਗਾਣੇ ਕਰਨੇ ਆ, ਭਰਾਵਾਂ ਵਾਂਗੂ ਚੱਲਣਾ, ਨਾ ਉਹਦੇ ਕਿੰਨੇ ਬਣਦੇ ਨਹੀਂ ਬਣਦੇ, ਆਹ ਨੂੰ ਵਫਾ ਬਹੁਤ ਭਰਾ ਸੀ ਆਪਣਾ, ਅਤੇ ਹਜੇ ਮੈਂ ਬਹੁਤ ਖੁਸ਼ ਹਾਂ ਉਹਦੇ ਵਾਸਤੇ ਕਿ ਯੂ ਨੋ ਹੀ ਡੂਇੰਗ ਬਿਗ ਥਿੰਗਸ, ਐਂਡ ਆਈ ਵਾਂਟ ਬਿਲਡ ਡੂ ਗੁੱਡ ਥਿੰਗਸ ਟੂ, ਬ੍ਰੋ, ਲਾਈਕ ਆਈ ਡੋਂਟ ਕੇਅਰ, ਆਈ ਹੈਵ ਨੋ ਹੇਟ, ਮੈਨ, ਆਈ ਜਸਟ ਵਾਂਟ ਟੂ ਕੀਪ ਮੂਵਿੰਗ ਫੋਰਵਰਡ, ਮੈਂ ਅੱਧੇ ਕੰਮ 'ਚ ਧਿਆਨ ਦੇਣਾ। ਹਾਂ, ਮੈਨੂੰ ਕੋਈ ਗਾਲ ਕੱਢੂ, ਮੈਂ ਦੋ ਗਾਣਾ ਕੱਢ ਦੂੰ ਵੱਧ ਤੋਂ ਵੱਧ, ਹੈ ਨਾ, ਬਟ ਮੈਂ ਵੀ ਇਨਸਾਨ ਹੀ ਹਾਂ। Aside from that, bro, it is what it is. Of course, fucking Bird pisses me off. You know, he'd be on Twitter talking his bullshit. So, when he was on Twitter, he said, I'm going to play with you, then I'm going to play with you. I'm not going to play with you, I'm not going to play with you. I wish they all do good. Ek gal jhoor,
ਬਾਈ ਨੇ ਲਿਖਿਆ ਸੀ ਬਿਗ ਬੋਏ ਨੇ ਅਗਰ ਕਿ ਕਿਸ ਨੇ ਮੇਰੇ ਗਾਣੇ ਡਿਲੀਟ ਕਰਤੇ ਕਿ ਭਾਈ ਤੁਸੀਂ ਇਹ ਡੋਂਟ ਡੂ ਦਿਸ ਬੁਲਸ਼ਿਟ ਔਨ ਟਵਿੱਟਰ ਜਿਹਨੂੰ ਮੈਂ ਤੁਹਾਨੂੰ ਆਖਿਆ ਸੀਗਾ ਮੇਰੇ ਬਾਰੇ ਨਾ ਬੋਲੋ ਤੁਸੀਂ ਮੈਂ ਤੁਹਾਡੇ ਬਾਰੇ ਨਹੀਂ ਬੋਲਣਾ ਮੈਂ ਤੁਹਾਡੇ ਕਿਸੇ ਗਾਣੇ ਵੀ ਡਿਲੀਟ ਕੀਤੇ ਅੱਜ ਜਿਹੜੇ ਬਰਡ ਆ ਤੁਹਾਨੂੰ ਪਤਾ ਇਹਨੇ ਆਖਿਆ ਕਿ ਬਾਈ ਗਾਣੇ ਡਿਲੀਟ ਕਰ ਦੇਣਾ ਮੈਂ ਸਟ੍ਰਾਈਕ ਮਾਰ ਦੇ ਸਾਰੇ ਗਾਣੇ 'ਤੇ ਅਤੇ ਐਨੀਵੇਜ਼ ਮੈਨੂੰ ਪਤਾ ਲੋਕਾਂ ਨੇ ਬਹੁਤ ਕਨਫਿਊਜ਼ਨ ਕਰ ਲਏ ਹੁਣ ਬਥੇਰੀਆਂ ਗੱਲਾਂ ਹੋ ਰਹੀਆਂ ਪਰ ਜਿਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਕੀ ਹੋ ਰਿਹਾ ਰਾਈਟ ਸੋ ਐਨੀਵੇਜ਼ ਮੈਨ ਆਈ ਵਿਸ਼ ਐਵਰੀਬਡੀ ਦਾ ਬੈਸਟ ਆਈ ਵਿਸ਼ ਬਿਗ ਬੋਏ ਦਾ ਬੈਸਟ ਆਈ ਵਿਸ਼ ਬਰਡ ਦਾ ਬੈਸਟ ਬਟ ਲਾਈਕ You know, just stay away from me. I'm gonna stay away from you guys. And I'm gonna stay away from you. Nobody deleted your music. Don't put that notion out there, bro. I don't like that bullshit. You know. Baki bro, move step out here. Yeah, it's coming. A lot of music's coming. I think Diljit might drop something. I'm excited, man. It's a good time. I think it's. Apa, you know, fans, jede hai ki apar tayar hui hai ki bathere gaane aa rahe hain. You know. ਮੈਂ ਇੱਕ ਗੱਲ ਜ਼ਰੂਰ ਪੁੱਛਣੀ ਲੋਕਾਂ ਨੂੰ ਕਿ ਲੋਕ ਆਖਦੇ ਰਹਿੰਦੇ ਮੈਨੂੰ ਕਿ ਬਾਈ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ ਨਾ ਇਹ ਤਾਂ ਠੀਕ ਆ ਬਾਈ ਬਟ ਆਪਾਂ ਇਸ 2021 ਯੂ ਨੋ ਆਹ ਉਮਰ ਦੇ ਵਿੱਚ ਆਹ ਏਜ ਵਿੱਚ ਬਰੋ ਵੀ ਹੈਵ ਜੈਜ਼ੀ ਬੀ ਐਂਡ ਬੱਬੂ ਮਾਨ ਵਰਕਿੰਗ ਟੁਗੈਦਰ ਬਹੁਤ ਵੱਡੀ ਗੱਲ ਆ ਅਤੇ ਲੋਕ ਹੁਣ ਗਾਣਾ ਕੱਢੀ ਜਾਂਦੇ ਕਿ ਬਾਈ ਬੱਬੂ ਮਾਨ ਜਾਂ ਮੈਨੂੰ ਪਤਾ ਨਹੀਂ ਇੰਨਾ ਰੌਲਾ ਕੀ ਹੈ ਮੈਨੂੰ ਇੰਨਾ ਪਤਾ ਨਹੀਂ ਜੇ ਕੋਈ ਰੌਲਾ ਹੈਗਾ ਵੀ ਆ ਪਰ ਜੇ ਉਹਨਾਂ ਦੇ ਉਹਨਾਂ ਨੇ ਅੱਜ ਦੇ ਵਿੱਚ ਪੀਸ ਆਊਟ ਕਰ ਲਿਆ ਆਪਾਂ ਨੂੰ ਕੀ ਹੈ ਯਾਰ ਆਪਾਂ ਗਾਣੇ ਸੁਣੀਏ ਤੁਸੀਂ ਐਵੇਂ ਕਮੈਂਟ ਮਾਰੀ ਇਹਨਾਂ ਸਾਈਕਲ ਦਾ ਵੀ ਸਟੈਂਡ ਹੁੰਦਾ ਠੀਕ ਆ ਮਜ਼ਾਕ ਹੁੰਦੇ ਆ ਸੁਖੇ ਜੇ ਉਹਨਾਂ ਦੇ ਦੋਨਾਂ 'ਚ ਰੌਲਾ ਸੂਤ ਹੋ ਗਿਆ ਵਾਟ ਵੀ ਕੇਅਰ ਇਹ ਤਾਂ ਬਹੁਤ ਵੱਡੀ ਗੱਲ ਆ ਜੇ ਇੱਕ ਪਾਸੇ ਆਰਟਿਸਟ ਲੜੀ ਜਾਂਦੇ ਆ ਤੁਸੀਂ ਆਨੇ ਕਿ ਯਾਰ ਐਵੇਂ ਫਾਇਦਾ ਉਠਾਈ ਜਾਂਦੇ ਕਿ ਲੜੀ ਜਾਂਦੇ ਆ ਕੋਂਟਰੋਵਰਸੀ ਪਾ ਦਿੰਦੇ ਆ ਅਤੇ ਫਿਰ ਜੋ ਸਾਂਝਾ ਕੰਮ ਕਰੀ ਜਾਂਦੇ ਫਿਰ ਤੁਸੀਂ ਆਨੇ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਤੁਸੀਂ ਵੀ ਇੱਕ ਪਾਸੇ ਹੋ ਜਾਓ ਨਾ ਮੀਆਂ ਰਫੀਕ ਮੁਹੰਮਦ ਸਾਰੀਆਂ ਥਾਵਾਂ ਤੋਂ ਮਾਯੂਸ ਅਤੇ ਨਿਰਾਸ਼ ਹੋਣ ਵਾਲੇ ਇੱਕ ਵਾਰ ਫੋਨ ਜ਼ਰੂਰ ਕਰੋ ਜਿਵੇਂ ਚਾਹੋਗੇ ਉਵੇਂ ਹੋਏਗਾ ਇਟਸ ਮਾਈ ਪ੍ਰੋਮਿਸ ਇਮੀਡੀਏਟਲੀ ਰਿਜ਼ਲਟ ਓਪਨ ਚੈਲੰਜ ਇਲਮਾ ਦੇ ਮਾਹਿਰ ਏ ਟੂ ਜ਼ੈਡ ਸਮੱਸਿਆਵਾਂ ਫੋਨ ਤੇ ਘਰ ਬੈਠੇ ਕਰਵਾਓ ਹੱਲ ਵਸ਼ੀਕਰਨ ਅਤੇ ਮੁੱਠ ਕਰਨੀ ਲਵ ਮੈਰਿਜ ਸੌਤਨ ਅਤੇ ਦੁਸ਼ਮਣ ਤੋਂ ਛੁਟਕਾਰਾ ਪੱਕਾ ਕੰਮ ਪੱਕਾ ਹੱਲ 101% ਦੀ ਗਰੰਟੀ ਸਭ ਤੋਂ ਪਹਿਲਾਂ ਕੰਮ ਕਰਨ ਦਾ ਵਾਅਦਾ ਨੌਕਰੀ ਪ੍ਰਮੋਸ਼ਨ ਕਾਰੋਬਾਰ 'ਚ ਪਰੇਸ਼ਾਨੀ ਘਰ 'ਚ ਝਗੜਾ ਕੋਰਟ ਕੇਸ ਤਲਾਕ ਪ੍ਰਾਪਰਟੀ ਝਗੜਾ ਪਤੀ ਪਤਨੀ ਛਣਬਣ ਜਾਦੂ ਟੋਣਾ ਮਣਮੋਣੀ ਵਸ਼ੀਕਰਨ ਕਰਵਾਓ ਜਾਂ ਤੁੜਵਾਓ ਰੁੱਸੇ ਨੂੰ ਮਨਾਉਣਾ ਮੋਬਾਈਲ 84 374 94 44 84 374 94 48 ਪੰਡਿਤ ਰਾਧੇ ਸ਼ਰਮਾ ਚਮਤਕਾਰ ਹੁੰਦੇ ਵੇਖੋ ਆਪਣੀਆਂ ਅੱਖਾਂ ਦੇ ਸਾਹਮਣੇ 24 ਘੰਟੇ ਵਿੱਚ ਪਾਓ ਹਰ ਪਰੇਸ਼ਾਨੀ ਦਾ ਹੱਲ ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਬਾਦਸ਼ਾਹ ਮੇਰੇ ਕੀਤੇ ਨੂੰ ਮੇਰੇ ਤੋਂ ਇਲਾਵਾ ਕੋਈ ਕੱਟ ਨਹੀਂ ਸਕਦਾ ਮੋੜੀ ਵਸ਼ੀਕਰਨ ਕਰਵਾਓ ਮਨਚਾਹ ਪਿਆਰ ਪਾਓ ਲਵ ਮੈਰਿਜ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਜ਼ਮੀਨੀ ਝਗੜਾ ਨੌਕਰੀ ਕਾਰੋਬਾਰ ਚ ਰੁਕਾਵਟ ਵਿਦੇਸ਼ ਯਾਤਰਾ ਲਾਟਰੀ ਤੋਂ ਤੁਹਾਨੂੰ ਮਿਲੇਗਾ ਜਾਂ ਨਹੀਂ ਸੱਚਾਈ ਜਾਣੋ ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋਮੈਕਸ ਤੁਹਾਡੀ ਹਰ ਗੱਲ 100% ਗੁਪਤ ਰੱਖੀ ਜਾਵੇਗੀ ਪਿਆਰ ਵਿੱਚ ਧੋਖਾ ਖਾਏ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਮਿਲੋ ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ ਮੋਬਾਈਲ 98 788 0 48 85 88 6 17